ਕਹਿੰਦੇ ਮਿੰਟੂ ਗੁਰਸਰੀਆ ਜੀ ਮਲੋਟ ਸਟੂਡੀਓ ਤੋਂ ਮਿੰਟੂ ਜੀ ਨਿੱਕੀ ਜੀ ਆਇਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸ਼ੁਕਰੀਆ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਸਾਡੇ ਅੱਜ ਦੇ ਪ੍ਰੋਗਰਾਮ ਖਬਰ ਤੇ ਨਜ਼ਰ ਨੂੰ ਸਪਾਂਸਰ ਕਰਦੇ ਨੇ ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਦੇ ਕੋਲੋਂ ਤੁਸੀਂ ਹਰ ਇੱਕ ਤਰੀਕੇ ਦੀ ਇੰਸ਼ੋਰੈਂਸ ਕਰਵਾ ਸਕਦੇ ਹੋ। ਆਲਮੋਸਟ ਸਾਰੇ ਹੀ ਜਿਹੜੇ ਸੂਬਿਆਂ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ, ਇੰਸ਼ੋਰੈਂਸ ਦੇ ਬਾਰੇ ਪਤਾ ਕਰਨ ਲਈ ਕਾਲ ਕਰੋ 408-272-2500। ਨਾਲ ਹੀ ਕ੍ਰਿਸ਼ਨ ਧਨੋਤਾ ਯੂਬਰ ਸਿਟੀ, ਸਤਪਾਲ ਸਿੰਘ ਟਰੇਸੀ ਖਿੰਡਾ ਪਰਿਵਾਰ ਕੈਂਟ ਵਾਸ਼ਿੰਗਟਨ, ਗੁਰਪਾਲ ਸੰਧੂ ਐਂਟੀਲੋਪ, ਜੀ ਐਨ ਟਾਇਰ ਐਂਡ ਲੂਬਲ, ਜਿਨ੍ਹਾਂ ਕੋਲ ਤੁਸੀਂ ਟਰੱਕ ਵਾਸ਼, ਆਇਲ ਚੇਂਜ, ਏਅਰ ਬ੍ਰੇਕ ਦਾ ਕੰਮ ਕਰਵਾ ਸਕਦੇ ਹੋ, ਨਵੇਂ ਪੁਰਾਣੇ ਟਾਇਰ ਵਾਜਿਬ ਕੀਮਤਾਂ 'ਤੇ ਖਰੀਦ ਸਕਦੇ ਹੋ। ਸੈਂਟਰ ਨੈਲਾ ਮਡੇਰਾ 'ਚ ਲੋਕੇਸ਼ਨ ਨੇ, ਕਾਲ ਨਿੰਮਾ ਸਹੋਤਾ 209-277-0113। ਸ਼ਿਕਾਗੋ ਪੀਜ਼ਾ ਵਿਦ ਦੇ ਟਵਿਸਟ ਵਾਲੇ, ਜਿਨ੍ਹਾਂ ਕੋਲ ਤੁਸੀਂ ਹਰ ਤਰ੍ਹਾਂ ਦਾ ਵੈਜ ਨੋਨ ਵੈਜ ਇੰਡੀਅਨ ਸਟਾਈਲ ਪੀਜ਼ਾ ਔਡਰ ਕਰ ਸਕਦੇ ਹੋ। ਪੀਜ਼ਾ ਔਡਰ ਕਰਨ ਦੇ ਲਈ ਲੋਕੇਸ਼ਨ ਦੀ ਜਾਣਕਾਰੀ ਲਈ ਵੈਬਸਾਈਟ ਵਿਜ਼ਿਟ ਕਰੋ, ਸ਼ਿਕਾਗੋ ਪੀਜ਼ਾ ਟਵਿਸਟ ਡੋਟ ਕੋਮ। ਵੈਸਟ ਕੋਸਟ ਟਰੱਕ ਡਰਾਈਵਿੰਗ ਸਕੂਲ ਫਰੈਜ਼ਨੋ ਵਾਲੇ, ਜਿਹੜੇ ਕਿ ਤੁਹਾਨੂੰ ਟਰੱਕ ਦਾ ਲਾਇਸੈਂਸ ਬਹੁਤ ਹੀ ਘੱਟ ਸਮੇਂ 'ਚ ਵਧੀਆ ਸਿਖਲਾਈ ਦੇ ਕੇ ਲੈਣ ਦੇ ਵਿੱਚ ਸਹਾਇਤਾ ਕਰਦੇ ਨੇ। ਕਾਲ ਅਜੀਤ ਅਟਵਾਲ 509-374-4541। ਗੁਰਪ੍ਰੀਤ ਸਿੰਘ, ਅਵਤਾਰ ਸਿੰਘ, ਗੁਰਮੀਤ ਸਿੰਘ, ਸੁਖਪ੍ਰੀਤ ਸਿੰਘ ਸਰ ਜਾਣੇ ਬੇਕਰਸਫੀਲਡ ਤੋਂ, ਇਹਨਾਂ ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੇਕਰ ਤੁਸੀਂ ਜਾਂ ਕੋਈ ਹੋਰ ਕਾਰੋਬਾਰ ਇਸ ਪ੍ਰੋਗਰਾਮ ਨੂੰ ਸਪੋਂਸਰ ਕਰਨਾ ਚਾਹੁੰਦੇ ਹੋ, ਸੰਪਰਕ ਕਰ ਸਕਦੇ ਹੋ ਨੰਬਰ 408-722-7698 ਦੇ ਉੱਤੇ। ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਪੰਜਾਬੀ ਰੇਡੀਓ USA ਦੇ ਅਦਾਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਜਿਹੜਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਿਸ਼ੇਸ਼ ਤੌਰ ਦੇ ਉੱਤੇ ਜਿਹੜੀ ਸ਼ਾਮ ਸੀਗੀ ਪੰਜਾਬੀ ਰੇਡੀਓ USA ਦੀ ਪਰਿਵਾਰਕ ਸ਼ਾਮ, ਜਿਹੜੀ ਪਰਸੋਂ ਜਿਹੜੀ ਸ਼ਨਿਚਰਵਾਰ ਦੀ ਰਾਤ ਨੂੰ ਸੀਗੀ, ਉਸ ਦੇ ਵਿੱਚ ਤੁਸੀਂ ਹੁੰਮਾ ਕੇ ਫਰੈਜ਼ਨੋ ਦੇ ਵਿੱਚ ਜਿਹੜੀ ਹੋਈ, ਉਸ ਦੇ ਵਿੱਚ ਤੁਸੀਂ ਪਹੁੰਚੇ, ਸਾਰੇ ਜਾਣੇ ਦੂਰੋਂ ਨੇੜਿਓਂ ਪਹੁੰਚੇ, ਉਸ ਦੇ ਲਈ ਅਸੀਂ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ। ਅਤੇ ਆਓ ਮਿੰਟੂ ਜੀ, ਹੁਣ ਆਪਾਂ ਖਬਰਾਂ ਦੇ ਉੱਤੇ ਨਜ਼ਰ ਮਾਰਨੀ ਸ਼ੁਰੂ ਕਰਦੇ ਹਾਂ। ਕਹਿੰਦੇ ਦਿੱਲੀ ਵਿੱਚ ਕਾਂਗਰਸ ਵੱਲੋਂ ਉਮੀਦਵਾਰਾਂ ਦਾ ਐਲਾਨ, ਸ਼ੀਲਾ ਦੀਕਸ਼ਿਤ ਨੂੰ ਬਣਾਇਆ ਉਮੀਦਵਾਰ। ਇਹਦਾ ਮਤਲਬ ਇਹੋ ਕਿ ਆਮ ਆਦਮੀ ਪਾਰਟੀ ਨਾਲ ਇਹਨਾਂ ਦਾ ਅਲਾਇੰਸ ਹੋ ਗਿਆ, ਫਿਰ ਉਹ ਤੇ ਉਮੀਦ ਜਿਹੜੀ ਆ ਉਹ ਅੱਜ ਇਸ ਐਲਾਨ ਦੇ ਨਾਲ ਖਤਮ ਹੋ ਗਈ। ਸੋ ਦਿੱਲੀ ਦੇ ਵਿੱਚ, ਕਿਉਂਕਿ ਤੁਹਾਨੂੰ ਪਤਾ ਹੀ ਹੈ ਚਰਚਾ ਚਿਹਰੇ ਮੈਦਾਨ ਚ ਉਤਰਦੇ, ਇਸ ਕਰਕੇ ਦਿੱਲੀ ਜਿਹੜੀ ਆ ਉਹ ਹੌਟ ਹੋ ਜਾਂਦੀ ਹੈ ਜਿਵੇਂ ਹੀ ਸਾਰਾ ਸਿਨਾਰੀਓ ਹੈ ਜਿਹੜਾ ਉਹ ਕਲੀਅਰ ਹੁੰਦਾ ਥੋੜਾ ਜਿਹਾ, ਕਿ ਹਾਂ ਭਾਈ ਇਸ ਇਸ ਥਾਂ ਤੋਂ ਆਹ ਉਮੀਦਵਾਰ ਹੈ ਜਿਹੜਾ ਮੈਦਾਨ ਚ ਹੋਊਗਾ। ਤੇ ਕਾਂਗਰਸੀ ਉਮੀਦਵਾਰਾਂ ਦੀ ਉਡੀਕ ਕੀਤੀ ਜਾ ਰਹੀ ਸੀ, ਕਿਉਂਕਿ ਆਮ ਆਦਮੀ ਪਾਰਟੀ ਨੇ ਵੀ ਚਿਹਰਾ ਮੋਹਰਾ ਦਿਖਾਈ ਦਿੱਤਾ ਸੀਗਾ ਤਕਰੀਬਨ ਆਪਣੇ ਉਮੀਦਵਾਰਾਂ ਦਾ। ਇਸ ਤੋਂ ਇਲਾਵਾ ਹਾਂ ਭਾਜਪਾ ਵੀ ਹੈ ਜਿਹੜੀ ਉਹ ਜੇ ਦੇਖੋਗੇ ਤਾਂ ਇੱਕਾ ਦੁੱਕਾ ਸੀਟਾਂ ਨੂੰ ਛੱਡ ਕੇ ਤਕਰੀਬਨ ਸਾਫ਼ ਕਰ ਚੁੱਕੀ ਸੀਗੀ ਕਿ ਕਿਹੜੇ ਕਿਹੜੇ ਖਿਡਾਰੀ ਕਿਹੜੇ ਕਿਹੜੇ ਮੋਰਚੇ ਤੇ ਡਟਣਗੇ। ਤਾਂ ਇਹਨਾਂ ਨੇ ਵੀ ਅੱਜ ਐਲਾਨ ਕਰ ਦਿੱਤਾ, ਕੁਛ ਵੱਡੇ ਨਾਮਦਾਰ ਲੀਡਰ ਆ ਜਿਹੜੇ ਉਹ ਮੈਦਾਨ ਚ ਉਤਾਰੇ, ਜਿਹਨਾਂ ਦੇ ਵਿੱਚ ਇਹਨਾਂ ਦੀ ਸਾਬਕਾ ਮੁੱਖ ਮੰਤਰੀ ਹੈ ਜਿਹੜੀ ਬੀਬੀ ਸ਼ੀਲਾ ਦੀਕਸ਼ਿਤ, ਜਿਹਨੂੰ ਜੇਲ੍ਹ ਚ ਸੁੱਟਣ ਦੀਆਂ ਬਹੁਤ ਵਾਰੀ ਧਮਕੀਆਂ ਦਿੰਦੇ ਰਹੇ ਆਮ ਆਦਮੀ ਪਾਰਟੀ ਵਾਲੇ, ਉਹ ਵੀ ਮੈਦਾਨ ਚ ਉਤਰੇਗੀ। ਇਸ ਤੋਂ ਇਲਾਵਾ ਕੁਛ ਵੱਡੇ ਨਾਮ ਆ ਜਿੱਦਾਂ ਅਰਵਿੰਦਰ ਸਿੰਘ ਲਵਲੀ, ਇਹ ਮੇਰੇ ਖਿਆਲ ਦੇ ਨਾਲ ਇਸ ਕਰਕੇ ਕਿਉਂਕਿ ਇੱਕ ਸਿੱਖ ਚਿਹਰਾ ਆ, ਹਾਲਾਂਕਿ ਚਿਹਰੇ ਨਕਾਬਾਂ ਦੇ ਥੱਲੇ ਕਈ ਕਿਸਮ ਦੇ ਹੁੰਦੇ ਆ। ਇਸ ਤੋਂ ਇਲਾਵਾ JP ਅਗਰਵਾਲ ਚਾਂਦਨੀ ਚੌਂਕ, ਜਿਹੜਾ ਕਿ ਸਭ ਤੋਂ ਹੈਰਾਨ ਕਰਨ ਵਾਲਾ ਨਾਮ ਆ, ਚਾਂਦਨੀ ਚੌਂਕ ਬੜੀ ਮਹੱਤਵਪੂਰਨ ਸੀਟ ਆ ਜੀ। ਇਸ ਤੋਂ ਇਲਾਵਾ ਅਜੇ ਮਾਕਨ ਮੈਦਾਨ ਦੇ ਵਿੱਚ ਨਵੀਂ ਦਿੱਲੀ ਤੋਂ, ਉੱਤਰ ਪੱਛਮੀ ਤੋਂ ਰਜੇਸ਼ ਲੇਲੋਠੀਆ, ਪੱਛਮੀ ਤੋਂ ਮਹਾਬਲ ਮਿਸ਼ਰਾ ਤੇ ਦੱਖਣੀ ਤੋਂ ਅਜੇ ਉਮੀਦਵਾਰ ਇਹਨਾਂ ਨੇ ਐਲਾਨਿਆ ਨੇ, ਮਤਲਬ ਕਿ ਇੱਕ ਰੱਖ ਲਿਆ। ਤਾਂ ਚਾਂਦਨੀ ਚੌਂਕ ਵਾਲਾ ਜਿਹੜਾ ਮਾਮਲਾ ਉਹ ਵਾਕਈ ਹੈਰਾਨ ਕਰਨ ਵਾਲਾ, ਕਿਉਂਕਿ ਇੱਥੋਂ 2005 ਤੋਂ ਬਾਅਦ ਜੇ ਦੇਖੀਏ 2009 ਚ ਕਪਿਲ ਸਿੱਬਲ ਜਿੱਤਿਆ ਲਗਾਤਾਰ 2 ਵਾਰੀ। ਕਪਿਲ ਸਿੱਬਲ ਬਹੁਤ ਵੱਡਾ ਨਾਮ ਆ, ਪ੍ਰੈਸ ਕਾਨਫਰੰਸ ਹੋਵੇ, ਕੋਈ ਇਲਜ਼ਾਮ ਤਰਾਸ਼ੀ ਹੋਵੇ, ਵੱਡੇ ਕੇਸ ਹੋਣ, ਕਪਿਲ ਸਿੱਬਲ ਦਾ ਨਾਂ ਆ ਜਿਹੜਾ ਹਮੇਸ਼ਾ ਸੁਰਖੀਆਂ ਚ ਚਮਕਦਾ। ਤਾਂ ਕਪਿਲ ਸਿੱਬਲ ਚਾਂਦਨੀ ਚੌਂਕ ਚ ਪਿਛਲੀ ਵਾਰੀ ਮਾਤ ਖਾ ਗਏ ਸੀਗੇ, ਹਾਰ ਗਏ ਸੀਗੇ ਹਰਸ਼ ਵਰਧਨ ਹੋਰਾਂ ਤੋਂ। ਤਾਂ ਹਰਸ਼ ਵਰਧਨ ਨੇ ਬਹੁਤ ਵੱਡੇ ਮਾਰਜਨ ਨਾਲ ਮਾਤ ਦਿੱਤੀ ਸੀਗੀ ਕਪਿਲ ਸਿੱਬਲ ਨੂੰ। ਤਾਂ ਕਪਿਲ ਸਿੱਬਲ ਐਸੀ ਮੈਦਾਨ ਚ ਆਇਆ ਹੀ ਨਹੀਂ, ਤਾਂ ਉਹ ਸ਼ਾਇਦ ਇਸ ਕਰਕੇ ਕਿਉਂਕਿ ਮੁਕਾਬਲਾ ਤਕੋਨਾ, ਤਕੋਨੇ ਮੁਕਾਬਲੇ ਚ ਕਈ ਵਾਰ ਖਿਡਾਰੀ ਹੈ ਜਿਹੜੇ ਉਹ ਰਿਸਕ ਲੈਣ ਤੋਂ ਡਰਦੇ ਆ। ਤਾਂ ਇੱਥੋਂ ਪੰਕਜ ਗੁਪਤਾ ਪਹਿਲਾਂ ਹੀ ਆਮ ਆਦਮੀ ਪਾਰਟੀ ਨੇ ਐਲਾਨਿਆ ਹੋਇਆ, ਵੈਸੇ ਤਾਂ ਆਲ ਓਵਰ ਹੀ ਤਕੋਨੀ ਟੱਕਰ ਹੋਊਗੀ। ਤਾਂ ਮੇਰੇ ਖਿਆਲ ਦੇ ਨਾਲ ਇਹ ਨਹੀਂ ਹੈ ਕਿ ਕਪਿਲ ਸਿੱਬਲ ਨੂੰ ਕਾਂਗਰਸ ਨੇ ਟਿਕਟ ਨਹੀਂ ਦਿੱਤੀ, ਬਲਕਿ ਲੱਗਦਾ ਇਹੋ ਆ ਕਿ ਕਿਤੇ ਨਾ ਕਿਤੇ ਕਪਿਲ ਸਿੱਬਲ ਨੇ ਆਪਣੇ ਆਪ ਨੂੰ ਬਚਾਇਆ ਹੈ। ਜੀ ਜੀ, ਅਗਲੀ ਜਿਹੜੀ ਆਪਾਂ ਗੱਲ ਕਰਦੇ, ਕਹਿੰਦੇ ਕਨਈਆ ਕੁਮਾਰ ਦੇ ਖਿਲਾਫ FIR ਦਰਜ, ਕੀ ਮਾਮਲਾ? ਦੇਖੋ ਕਨਈਆ ਕੁਮਾਰ ਦੇ ਖਿਲਾਫ ਔਰ ਉਹਦੇ ਕੁਛ ਸਾਥੀਆਂ ਦੇ ਵਿਰੁੱਧ FIR ਦਰਜ ਆ ਜਿਹੜੀ ਕਰ ਲਈ ਗਈ ਆ।
ਬੇਗੂਸਰਾਏ ਜ਼ਿਲ੍ਹੇ ਦੇ ਗੱਡਪੁਰਾ ਥਾਣੇ ਦੇ ਵਿੱਚ ਇਹ FIR ਦਰਜ ਕੀਤੀ ਗਈ ਆ। ਮਾਮਲਾ ਕੀ ਸੀਗਾ ਕਿ ਕੁਛ ਦਿਨ ਪਹਿਲਾਂ ਕੁਛ ਲੋਕਾਂ ਨੇ ਇਹਨਾਂ ਦਾ ਵਿਰੋਧ ਕੀਤਾ ਸੀਗਾ, ਮਤਲਬ ਕਿ ਜਦੋਂ ਜਾਂਦੇ ਪਏ ਸੀਗੇ ਇਹਨਾਂ ਦੇ ਕਾਫਲੇ ਦੀ ਮੁਖਾਲਫਤ ਕੀਤੀ, ਕੋਈ ਝੰਡੀਆਂ ਵਗੈਰਾ ਦਿਖਾਈਆਂ ਸੀਗੀਆਂ। ਤਾਂ ਉਸ ਤੋਂ ਬਾਅਦ ਫੇਰ ਗੱਲ ਮਾਰਕੁੱਟ ਤੱਕ ਚਲੇਗੀ, ਲੱਫੜ ਤੱਪੜ ਚੱਲ ਪਏ। ਤਾਂ ਇਸੇ ਚੀਜ਼ ਨੂੰ ਲੈ ਕੇ ਹੁਣ ਇਹਨਾਂ ਨੇ ਮਾਮਲਾ ਦਰਜ ਕਰ ਲਿਆ ਘਨੱਈਆ ਕੁਮਾਰ ਤੇ ਉਹਦੇ ਸਾਥੀਆਂ ਦੇ ਖਿਲਾਫ਼। ਸੋ ਇਹ ਮਾਮਲਾ ਦੱਸਦੇ ਆ ਕਿ 12 ਬੰਦਿਆਂ ਨੂੰ ਤੇ ਬਾਈ ਨੇਮ ਨਾਮਜ਼ਦ ਕੀਤਾ ਗਿਆ ਔਰ 100 ਅਣਪਛਾਤਿਆਂ ਨੂੰ ਵੀ ਇਸ ਕੇਸ ਦੇ ਵਿੱਚ ਰੱਖਿਆ ਗਿਆ ਵਾ। ਯਾਨੀ ਕਹਿਣ ਦਾ ਭਾਵ ਇਹ ਆ ਕਿ ਕਿਸੇ ਨੂੰ ਵੀ ਵਿੱਚ ਡੁੰਗ ਸਕਦੇ ਆ। ਦੇਖੋ ਇਹ ਰੱਖਿਆ ਜਾਂਦਾ ਅਣਪਛਾਤਿਆਂ ਵਾਲਾ ਜਿਹੜਾ ਖਾਨਾ ਉਹ ਇਸੇ ਕਰਕੇ ਛੱਡਿਆ ਜਾਂਦਾ ਹੈ ਕਿ ਜੇ ਬਹੁਤਾ ਕੋਈ ਔਖਾ ਸੌਖਾ ਹੋਵੇ ਤੇ ਉਸ ਅਣਪਛਾਤੇ ਵਾਲੇ ਖਾਨੇ ਦੇ ਵਿੱਚ ਚੁੱਪ ਕਰਕੇ ਉਹਦਾ ਪਛਾਤਾ ਕਰ ਦਿਓ। ਹੁਣ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵਿਚਿੱਤਰ ਜੀ ਗੱਲ ਆ, ਕਿਉਂਕਿ ਆਮ ਤੌਰ ਤੇ ਆਪਾਂ ਦੇਖਦੇ ਹਾਂ ਰੈਲੀਆਂ ਦੇ ਵਿੱਚ ਕਈ ਵਾਰ ਹਾਦਸੇ ਹੋ ਜਾਂਦੇ, ਲੜਾਈਆਂ ਹੋ ਜਾਂਦੀਆਂ। ਹੁਣ ਜਿੱਦਾਂ ਤੁਸੀਂ ਇੱਕ ਉਦਾਹਰਨ ਦੇ ਤੌਰ ਤੇ ਦੇਖ ਲਓ ਕਿ ਗਿੱਦੜਬਾਹਾ ਰੈਲੀ ਦੇ ਵਿੱਚ, ਅਕਾਲੀਆਂ ਦੀ ਰੈਲੀ ਚ ਇੱਕ ਚੀਜ਼ ਵਾਪਰੀ, ਹਾਲਾਂਕਿ ਉਹ ਕਥਿਤ ਤੌਰ ਤੇ ਸਹੀ ਹੈ ਜਾਂ ਗਲਤ ਹੈ ਆਪਾਂ ਨਹੀਂ ਕਹਿ ਸਕਦੇ, ਪਰ ਉਹਨਾਂ ਨੂੰ ਨੋਟਿਸ ਜਾਰੀ ਹੋਇਆ ਵਾ ਕਿ ਇੱਕ ਵੀਡੀਓ ਦੇ ਵਿੱਚ ਵਿਜ਼ੂਅਲ ਜਿਹੜੇ ਸੀਗੇ ਉਹਦੇ ਵਿੱਚ ਕੁਛ ਲੋਕ ਨਸ਼ੇ ਦੀ ਵਰਤੋਂ ਕਰਦੇ ਨਜ਼ਰ ਆਉਂਦੇ ਆ। ਤਾਂ ਕੀ ਉੱਥੇ ਜਿਹੜਾ ਉਹ ਮਾਮਲਾ ਸੁਖਬੀਰ ਸਿੰਘ ਬਾਦਲ ਤੇ ਬਣੂਗਾ, ਸੁਖਬੀਰ ਸਿੰਘ ਬਾਦਲ ਜਾਂ ਜਿਹੜੇ ਹੋਰ ਉੱਥੇ ਵੱਡੇ ਲੀਡਰ ਸੀ ਉਹਨਾਂ ਦੇ ਖਿਲਾਫ਼ ਬਣੂਗਾ? ਹਾਲਾਂਕਿ ਇਸ ਮਾਮਲੇ ਦੇ ਵਿੱਚ ਜਿਹੜਾ ਪ੍ਰਬੰਧਕ ਸੀ ਰੈਲੀ ਦਾ ਉਹਨੂੰ ਤੇ ਨੋਟਿਸ ਤੇ ਜ਼ਰੂਰ ਜਾਰੀ ਹੋਇਆ, ਪਰ ਜੇ ਕਹਿ ਦਿੱਤਾ ਜਾਵੇ ਕਿ ਹਾਂ ਭਾਈ ਉਹ ਜ਼ਿੰਮੇਵਾਰ ਹੈ ਬੰਦਾ ਜਾਂ ਉਹ ਨਸ਼ੇ ਵਰਤਾਉਂਦਾ ਫਲਾਣਾ ਜਿਹੜਾ ਬੰਦਾ ਉੱਥੇ ਆ ਕੇ ਅਗਵਾਈ ਕਰ ਰਿਹਾ ਸੀ, ਸਭ ਤੋਂ ਵੱਡਾ ਲੀਡਰ ਹੈ, ਮੇਰੇ ਖਿਆਲ ਦੇ ਨਾਲ ਇਹ ਚੀਜ਼ ਠੀਕ ਨਹੀਂ ਹੈ। ਤਾਂ ਹੁਣ ਦੇਖਣਾ ਤੇ ਇਹੀ ਚਾਹੀਦਾ ਕਿ ਜਿਹੜਾ ਘਨੱਈਆ ਕੁਮਾਰ ਆ ਉਹ ਮਾਰਕੁੱਟ ਦੇ ਵਿੱਚ ਸ਼ਾਮਿਲ ਸੀਗਾ। ਕਈ ਵਾਰ ਸਮਰਥਕ ਸਮਰਥਕ ਆਪੋ ਵਿੱਚ ਵੀ ਹੇਠਲੇ ਪੱਧਰ ਤੇ ਲੜ ਪੈਂਦੇ, ਝਗੜ ਪੈਂਦੇ। ਹਾਲਾਂਕਿ ਮੈਂ ਇਸ ਗੱਲ ਦੇ ਹੱਕ ਦੇ ਵਿੱਚ ਨਹੀਂ ਹਾਂ, ਜੇ ਉਹ ਵਿਰੋਧ ਕਰ ਰਹੇ ਸੀਗੇ ਤਾਂ ਠੀਕ ਆ, ਕਰ ਲੈਣਦੇ ਨੇ। ਇਹਨਾਂ ਦੀ ਵੀ ਟੋਲਰੈਂਸ ਜਿਹੜੀ ਆ ਉਹ ਇੰਨੀ ਕੁ ਹੋਣੀ ਚਾਹੀਦੀ ਆ, ਕਿਉਂਕਿ ਇਹ ਇਹ ਗੱਲ ਕਹਿੰਦੇ ਆ ਖੱਬੇ ਜਾਂ ਜਿਹੜੇ ਭਾਜਪਾ ਵਿਰੋਧੀ ਆ ਕਿ ਭਾਈ ਇਹਨਾਂ ਦੇ ਵਿੱਚ ਤੁੰਨ ਦਾ ਮਾਦਾ ਨਹੀਂ ਹੈ, ਜਿਹੜਾ ਵੀ ਸਵਾਲ ਕਰਦਾ ਉਹਨੂੰ ਕਹਿ ਦਿੰਦੇ ਕਿ ਤੂੰ ਰਾਸ਼ਟਰ ਵਿਰੋਧੀ ਆ, ਪਾਕਿਸਤਾਨ ਦਾ ਵੀਜ਼ਾ ਚੱਕ ਤੇ ਤੋਂ ਤਿੱਤਰ ਹੋ ਜਾ। ਤੇ ਜੇ ਹਾਈਜੀਨ ਤੁਸੀਂ ਕਰੋਗੇ ਤੇ ਤੁਸੀਂ ਵਿਰੋਧ ਨੂੰ ਸਪੇਸ ਨਹੀਂ ਦਿਓਗੇ, ਫਿਰ ਤੇ ਮਸਲਾ ਜਿਹੜਾ ਉਹ ਆਪਣੇ ਆਪ ਦੇ ਵਿੱਚ ਬਹੁਤ ਗੁੰਝਲਦਾਰ ਹੋ ਜਾਊਗਾ। ਤਾਂ ਕਹਿਣ ਦਾ ਭਾਵ ਇਹ ਆ ਕਿ ਪਹਿਲੀ ਗੱਲ ਤੇ ਹੋਣੀ ਨਹੀਂ ਚਾਹੀਦੀ, ਵਿਚਾਰ ਨੂੰ ਔਰ ਵਿਰੋਧ ਨੂੰ ਆਪਣਾ ਸਪੇਸ ਮਿਲਣਾ ਚਾਹੀਦਾ, ਬੰਦੇ ਨੂੰ ਆਪਣੀ ਗੱਲ ਕਹਿਣ ਦਾ ਹੱਕ ਮਿਲਣਾ ਚਾਹੀਦਾ। ਪਰ ਜੇ ਇਸ ਤਰ੍ਹਾਂ ਦੀ ਕਿਤੇ ਅਨਫੋਰਚੁਨੇਟਲੀ ਕੋਈ ਝੜਪ ਹੋ ਜਾਂਦੀ ਹੈ ਤਾਂ ਉਹਦੇ ਵਿੱਚ ਇੱਕ ਕੈਂਡੀਡੇਟ ਦਾ ਨਾਂ ਆ ਜਾਣਾ ਇਹ ਆਪਣੇ ਆਪ ਦੇ ਵਿੱਚ ਹੈ। ਜੇ ਤੇ ਘਨੱਈਆ ਕੁਮਾਰ ਖੁਦ ਉਸ ਮਾਰਕੁੱਟ ਦੇ ਵਿੱਚ ਹੈ ਤੇ ਕੋਈ ਚੱਕਰ ਨਹੀਂ ਹੈ, ਪਰ ਜੇ ਨਹੀਂ ਹੈ ਤਾਂ ਸਿਰਫ ਉਹਨੂੰ ਉਲਝਾਇਆ ਜਾ ਰਿਹਾ ਤਾਂ ਫਿਰ ਬਹੁਤ ਖਤਰਨਾਕ ਤੇ ਗਲਤ ਰਾਜਨੀਤੀ ਆ। ਖੈਰ ਜੋ ਉੱਥੇ ਇਸ ਸਮੇਂ ਦ੍ਰਿਸ਼ਟਾਂਤ ਆ, ਜੇ ਤੁਸੀਂ ਉੱਥੇ ਸਿਆਸੀ ਤਰਾਸਲ ਤੇ ਦੇਖੋਗੇ ਬੇਗੂਸਰਾਏ ਦੇ ਵਿੱਚ ਕਿ ਸਾਰੇ ਕੰਬੇ ਪਏ ਆ, ਕਿਉਂਕਿ ਵੱਡੇ ਵੱਡੇ ਸੁਪਰ ਸਟਾਰ ਆ ਜਿਹੜੇ ਉਹ ਵੀ ਉੱਥੇ ਜਾ ਕੇ ਪ੍ਰਚਾਰ ਕਰ ਰਹੇ ਘਨੱਈਆ ਕੁਮਾਰ ਦੇ ਹੱਕ ਦੇ ਵਿੱਚ। ਸੋ ਇਹ ਇੱਕ ਹਵਾ ਦਾ ਜਿਹੜਾ ਬਦਲਾਅ ਦਾ ਥੋੜਾ ਜਿਹਾ ਭੁਲੇਖਾ ਪੈਂਦਾ ਪਿਆ ਕਿ ਬਾਅਦ ਜਿਹੜੀ ਆ ਉਹ ਇਸ ਦਫਾ ਕੁਛ ਨਵਾਂ ਚਮਤਕਾਰ ਕਰ ਸਕਦੀ ਹੈ। ਤਾਂ ਇਹਦਾ ਸੰਕੇਤ ਜਿਹੜਾ ਪ੍ਰਬਲ ਹੈ ਤਾਂ ਸ਼ਾਇਦ ਇਹੀ ਚੀਜ਼ਾਂ ਜਿਹੜੀਆਂ ਨੇ ਉਹ ਅੱਗੇ ਹੋਰ ਵੀ ਵਧਣਗੀਆਂ। ਬਾਕੀ ਘਨੱਈਆ ਕੁਮਾਰ ਹੈ ਜਿਹੜਾ, ਜਿਸ ਨੇ ਤੁਹਾਨੂੰ ਪਤਾ ਹੀ ਆ ਉਹ ਦੇਸ਼ ਧਰੋਹ ਵਰਗਾ ਮੁਕੱਦਮਾ ਚੱਲਿਆ, ਉਹ ਇਹਨਾਂ ਚੀਜ਼ਾਂ ਤੋਂ ਵਾਕਫ ਹੈ ਕਿ ਇੰਨੀਆਂ ਕੋ ਅੜਚਣਾਂ ਤੇ ਆਉਣਗੀਆਂ ਹੁਣ। ਜੀ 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 ਅਗਲੀ ਜਿਹੜੀ ਗੱਲ ਕਰਦੇ, ਕਹਿੰਦੇ ਸਾਧਵੀ ਨੇ ਵੀ ਆਪਣੀ ਨਾਮਜ਼ਦਗੀ ਦਾ ਪੱਤਰ ਭਰਤਾ, ਪਰ ਨਾਲ ਹੀ ਇੱਕ ਬੁਰੀ ਖਬਰ ਵੀ ਆਈ ਹੈ। ਨਹੀਂ ਨਹੀਂ ਸਾਧਵੀ ਤੇ ਖੁਦ ਭਾਜਪਾ ਲਈ ਮੁਸੀਬਤ ਬਣ ਗਈ ਹੈ। ਮੈਂ ਅੱਗੇ ਵੀ ਗੱਲ ਕਹੀ ਸੀ ਤੁਹਾਨੂੰ ਕਿ ਸਾਧਵੀ ਤੇ ਖੁਦ ਮੁਸੀਬਤ ਆ, ਕਿਉਂਕਿ ਹਿੰਦੂਤਵ ਦਾ ਕਾਰਡ ਇਹਨਾਂ ਨੇ ਜਿਹੜਾ ਖੇਡਿਆ ਉਹ ਪੁੱਠਾ ਪੈ ਗਿਆ। ਹਿੰਮਤ ਕਰਕਰੇ ਦੇ ਮਾਮਲੇ ਚ ਇਹਨੂੰ ਮਾਫ਼ੀ ਮੰਗਣੀ ਪਈ। ਹਾਲਾਂਕਿ ਮੇਰੇ ਖਿਆਲ ਦੇ ਨਾਲ ਭਾਰਤੀ ਜਨਤਾ ਪਾਰਟੀ ਨੂੰ ਵੀ ਇਹ ਕਿਨਾਰਾ ਕਰਕੇ ਜਾਣ ਨਹੀਂ ਸੀ ਦੇਣਾ ਚਾਹੀਦਾ। ਇਹਨਾਂ ਨੂੰ ਵੀ ਪੁੱਛਣਾ ਚਾਹੀਦਾ ਕਿ ਤੁਸੀਂ ਟਿਕਟ ਦਿੱਤੀ ਆ ਉਹਨੂੰ, ਜਿਹੜੀ ਅੱਤਵਾਦ ਦੇ ਕੇਸ ਦੇ ਵਿੱਚ ਹਾਲੇ ਤੱਕ ਵੀ ਸ਼ਾਮਲ ਆ, ਕੇਸ ਦੇ ਵਿੱਚੋਂ ਨਿਕਲੀ ਨੀ। ਅਮਿਤ ਸ਼ਾਹ ਜੀ ਕਹਿਣ ਡਿਆ ਸੀ ਉਹਨੂੰ ਕਲੀਨ ਚਿੱਟ ਮਿਲ ਗਈ ਆ, ਕਿਹੜਾ ਕਹਿੰਦਾ ਕਲੀਨ ਚਿੱਟ ਮਿਲ ਗਈ ਇਹਨੂੰ? ਕੋਈ ਕਲੀਨ ਚਿੱਟ ਨਹੀਂ ਮਿਲੀ, ਹਾਲੇ ਵੀ ਇਹਦੇ ਤੇ ਮੁਕੱਦਮਾ ਚੱਲਦਾ। NIA ਨੇ ਕਲੀਨ ਚਿੱਟ ਦੇਣ ਦਾ ਯਤਨ ਕੀਤਾ ਸੀ, NIA ਕਿਵੇਂ ਕੰਮ ਕਰਦੀ ਆ ਆਪਾਂ ਨੂੰ ਪਤਾ, ਤੇ ਜੱਜ ਨੇ ਆਖਿਆ ਸੀ ਨਹੀਂ ਕਲੀਨ ਚਿੱਟ ਨਹੀਂ ਦਿੱਤੀ ਜਾ ਸਕਦੀ ਇਹਨੂੰ। ਬਾਅਦ ਦੇ ਵਿੱਚ ਜਦੋਂ ਇਹਨੇ ਦਰਖਾਸਤ ਕੀਤੀ ਸੀਗੀ ਕਿ ਮੈਨੂੰ ਬਰੀ ਕਰ ਦਿੱਤਾ ਜਾਵੇ, ਕੋਰਟ ਨੇ ਸਭ ਮਨਾ ਕਰ ਦਿੱਤਾ ਸੀਗਾ ਕਿ ਤੁਹਾਡੇ ਖਿਲਾਫ਼ ਸਬੂਤ ਬਣਦੇ ਆ, ਤੁਹਾਡੇ ਖਿਲਾਫ਼ ਜਿਹੜਾ ਟ੍ਰਾਇਲ ਚੱਲਣ ਜੋਗਾ ਮਸਾਲਾ ਹੈਗਾ। ਤਾਂ ਖੈਰ ਇਹਨੇ ਅੱਜ ਕਾਗਜ਼ਾਤ ਜਿਹੜੇ ਆ, ਨਾਮਜ਼ਦਗੀ ਪਰਚਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਭਰ ਦਿੱਤਾ ਵਾ।
ਤੇ ਨਾਲ ਹੀ ਇੱਕ ਬੁਰੀ ਖਬਰ ਇਹਦੇ ਵਾਸਤੇ ਹੋ ਰਿਹਾ, ਕਿਉਂਕਿ ਹਿੰਮਤ ਕਰਕਰੇ ਵਾਲੇ ਮਸਲੇ ਦੇ ਵਿੱਚ ਜਿਵੇਂ ਕਿਰਕਿਰੀ ਹੋਈ, ਉੱਥੋਂ ਤੇ ਪੱਲਾ ਛਡਾ ਕੇ ਇਹ ਨਿਕਲ ਲਈ ਕਿ ਮੈਂ ਮਾਫ਼ੀ ਮੰਗਦੀ ਹਾਂ ਜੀ ਜੇ ਦੇਸ਼ ਦੇ ਦੁਸ਼ਮਣਾਂ ਦਾ ਹੌਸਲਾ ਵੱਧਦਾ ਇਸ ਮਾਮਲੇ ਦੇ ਨਾਲ, ਜਾਂ ਇਹ ਉਹ ਹੈ ਜੋ, ਯਾਨੀ ਗੱਲ ਗੋਲਮੋਲ ਕਰਕੇ ਉਹਦੇ ਵਿੱਚ ਤੇ ਇਹ ਪੱਲਾ ਛਡਾ ਗਈ। ਪਰ ਹੁਣ ਇਹਨੇ ਇੱਕ ਦੂਸਰਾ ਬਿਆਨ ਜਿਹੜਾ ਦਿੱਤਾ ਸੀਗਾ ਕਿ ਬਾਬਰੀ ਮਸਜਿਦ ਜਿਹੜੀ ਢਾਈ ਗਈ ਆ ਉਹਦੇ ਵਿੱਚ ਮੈਂ ਵੀ ਸ਼ਾਮਿਲ ਸੀ, ਤੇ ਮੈਂ ਖੁਦ ਗੁੰਬਰ ਦੇ ਉੱਤੇ ਚੜ ਕੇ ਉਹ ਸਾਰਾ ਢਾਂਚਾ ਡਿੱਗਿਆ ਸੀਗਾ। ਉਸ ਮਾਮਲੇ ਦੇ ਵਿੱਚ ਦੱਸਦੇ ਆ ਕਿ ਇਹਦੇ ਖਿਲਾਫ FIR ਦਰਜ ਕਰ, ਯਾਨੀ ਇੱਕ ਮਾਮਲੇ ਚੋਂ ਨਿਕਲੀ, ਇੱਕ ਵਿਵਾਦ ਚੋਂ ਨਿਕਲੀ, ਨਾਲ ਦੀ ਨਾਲ ਦੂਸਰੇ ਵਿਵਾਦ ਦੇ ਵਿੱਚ ਉਲਝ ਗਈ ਆ। ਇਹ FIR ਦਰਜ ਕਰਨ ਦਾ ਹੁਕਮ ਵੀ ਦੱਸਦੇ ਆ ਕਿ ਇੱਕ ਚੁਣਾਵੀ ਅਧਿਕਾਰੀ ਨੇ ਦਿੱਤਾ। ਇਹ NDTV ਦੇ ਨਿਊਜ਼ ਪੋਰਟਲ ਤੇ ਹੁਣੇ ਹੁਣੇ ਖਬਰ ਆਈ ਆ। ਯਾਨੀ ਕੁੱਲ ਮਿਲਾ ਕੇ ਜੇ ਦੇਖੀਏ ਅੱਜ ਦੀ ਪ੍ਰਿਗਿਆ ਜਿੱਦਣ ਦੀ ਚੋਣ ਮੈਦਾਨ ਚ ਆਈ ਆ, ਚੋਣ ਮੈਦਾਨ ਚ ਜਿੱਦਣ ਆਉਣ ਦੀ ਸੰਭਾਵਨਾ ਹੀ ਬਣੀ ਸੀਗੀ, ਉਦੋਂ ਤੋਂ ਲੈ ਕੇ ਹੁਣ ਤੱਕ ਇਹਨੇ ਬਹੁਤੇ ਵਿਵਾਦ ਹੀ ਸਹੇੜੇ, ਔਰ ਖਾਸ ਤੌਰ ਤੇ ਜਿਹੜਾ ਹਿੰਮਤ ਕਰਕਰੇ ਵਾਲਾ ਵਿਵਾਦ ਸੀਗਾ ਉਹ ਭਾਰਤੀ ਜਨਤਾ ਪਾਰਟੀ ਦੀ ਇਸ ਕਾਰਡ ਨੂੰ ਬਹੁਤ ਹੱਦ ਤੱਕ ਕਮਜ਼ੋਰ ਕਰ ਗਿਆ। ਜੀ ਜੀ ਬਿਲਕੁਲ, ਜਿਹੜਾ ਰਾਹੁਲ ਗਾਂਧੀ ਨੂੰ ਨਾਲ ਬੰਬ ਜਿਹੜਾ ਬੰਨ੍ਹ ਕੇ ਭੇਜਣ ਵਾਲਾ ਜਿਹੜਾ ਪੰਕਜਾ ਮੁੰਡੇ ਦਾ ਵੀ ਹੁਣੇ ਹੁਣੇ ਇੱਕ ਭਾਜਪਾ ਵਾਲੇ ਦਾ ਬਿਆਨ ਆਇਆ ਆ, ਇਹ ਮਿਲਾਦਾ ਸਿਆਸਤ ਨੂੰ ਪਤਾ ਨਹੀਂ ਹੋਰ ਨੀਵੇਂ ਤੋਂ ਨੀਵਾਂ ਪਤਾ ਨਹੀਂ ਕਿੱਧਰ ਤੱਕ ਜਿਹੜਾ ਲੈ ਕੇ ਜਾਣਾ ਚਾਹੁੰਦੇ ਆ। ਜੀ ਅਗਲੀ ਜਿਹੜੀ ਗੱਲ ਕਰਦੇ ਹਾਂ, ਬੀਬੀ ਜਗੀਰ ਕੌਰ ਦਾ ਦਾਅਵਾ ਵੀ ਜਿਹੜੇ ਬੀਬੀ ਖਾਲੜਾ ਦੀ ਜਿਹੜੀ ਆ ਉਹ ਕੁਰਬਾਨੀ ਬਾਰੇ ਆ, ਕਹਿੰਦੇ ਵੀ ਸਿਆਸੀ ਲਾਹਾ ਲੈਣ ਦੀ ਕੋਸ਼ਿਸ਼ ਕਰ ਰਹੇ ਨੇ। ਦੇਖੋ ਬੀਬੀ ਜਗੀਰ ਕੌਰ ਪਤਾ ਨੀ ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਆ, ਵੈਸੇ ਵੀ ਤੁਹਾਨੂੰ ਪਤਾ ਹੀ ਆ ਕਿ ਜਿਸ ਤਰ੍ਹਾਂ ਦੀ ਰਾਜਨੀਤੀ ਕਰਦੇ ਆ, ਤੇ ਮੈਂ ਅੱਜ ਉਹਦਾ ਆਪ ਵੀ ਮੰਨੇ ਆ, ਕਹਿੰਦੇ ਕਿ ਬੇਸ਼ੱਕ ਮੇਰਾ ਵਿਵਾਦਾਂ ਨਾਲ ਨਾਤਾ ਰਿਹਾ ਪਰ ਇਹਦੇ ਪਿੱਛੇ ਵਿਰੋਧੀਆਂ ਦੀ ਚਾਲ ਹੁੰਦੀ ਹੈ। ਖੈਰ ਇਹ ਤੇ ਚਲੋ ਘੱਟੋ ਘੱਟ ਉਹਨਾਂ ਨੇ ਤਸਲੀਮ ਕੀਤਾ ਕਿ ਵਿਵਾਦਾਂ ਦੇ ਨਾਲ ਉਹਨਾਂ ਦਾ ਪੁਰਾਣਾ ਵਾਸਤਾ। ਕਹਿੰਦਾ ਭਾਵ ਇਹ ਹੋਆ ਕਿ ਖਡੂਰ ਸਾਹਿਬ ਹਲਕੇ ਦੇ ਵਿੱਚ ਹੁਣ ਚੋਣ ਮੁਹਿੰਮ ਹੈ ਜਿਹੜੀ ਸਾਰਿਆਂ ਦੀ ਬੜੀ ਭੱਖੀ ਹੋਈ ਆ, ਤੇ ਬੀਬੀ ਪਰਮਜੀਤ ਕੌਰ ਖਾਲੜਾ ਬਾਰੇ ਇਹਨਾਂ ਨੇ ਕਿਹਾ ਕਿ ਸਿੱਖ ਨੌਜਵਾਨਾਂ ਦੀ ਗੁੰਮਸ਼ੁਦਗੀ ਦਾ ਮੁੱਦਾ ਸਭ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੇ ਹੀ ਚੁੱਕਿਆ ਸੀਗਾ। ਸ਼੍ਰੋਮਣੀ ਕਮੇਟੀ ਨੇ ਇਹਨਾਂ ਮਾਮਲਿਆਂ ਦੀ ਪੈਰਵਾਈ ਕੀਤੀ, ਹੁਣ ਕੁਝ ਲੋਕ ਇਹਦਾ ਸਿਆਸੀ ਲਾਹਾ ਲੈਣ ਦੀ ਕੋਸ਼ਿਸ਼ ਕਰ ਰਹੇ ਆ ਜੋ ਕਾਮਯਾਬ ਨਹੀਂ ਹੋਣਗੇ। ਤਾਂ ਹੁਣ ਅਸਿੱਧੇ ਰੂਪ ਦੇ ਵਿੱਚ ਉਹਨਾਂ ਨੇ ਕਹਿ ਦਿੱਤਾ ਕਿ ਇਹਨਾਂ ਨੇ ਤਾਂ ਕੱਖ ਨਹੀਂ ਕੀਤਾ, ਅੱਜ ਇਹ ਲੋਕ ਸਿਆਸੀ ਲਾਹਾ ਲੈ ਰਹੇ ਆ ਜਦਕਿ ਇਹਨਾਂ ਕੱਖ ਨਹੀਂ ਕੀਤਾ। ਦੇਖੋ ਇਹ ਅੱਧਾ ਝੂਠ ਹੈ ਅੱਧਾ ਸੱਚ ਆ। ਅੱਧਾ ਸੱਚ ਇਹ ਆ ਕਿ ਕਿਸੇ ਸਮੇਂ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਜਿਹੜੇ ਨੌਜਵਾਨ ਕੋਹ ਕੋਹ ਕੇ ਮਾਰੇ ਸੀਗੇ ਉਹਨਾਂ ਦੀ ਆਵਾਜ਼ ਬੁਲੰਦ ਕੀਤੀ ਸੀ, ਪਰ ਇੱਕ ਸਮਾਂ ਉਹ ਆ ਗਿਆ ਜਦੋਂ ਇਜ਼ਹਾਰ ਆਲਮ ਵਰਗਿਆਂ ਨੂੰ ਇਹਨਾਂ ਨੇ ਸਰੋਪੇ ਵੀ ਪਾ ਲਏ ਤੇ ਅਕਾਲੀ ਬਣਾ ਲਿਆ ਸੀਗਾ। ਦਰਬਾਰਾ ਸਿੰਘ ਗੁਰੂ ਨੂੰ ਜਦੋਂ ਇਹਨਾਂ ਨੇ ਮੁੱਖ ਮੰਤਰੀ ਦਾ ਪ੍ਰਿੰਸੀਪਲ ਸੈਕਟਰੀ ਬਣਾ ਲਿਆ ਸੀ, ਜਿਹਨਾਂ ਦੇ ਨਾਮ ਤੁਹਾਨੂੰ ਪਤਾ ਨਕੋਦਰ ਕਾਮ ਲੱਗਦਾ ਪਿਆ ਜੀ। ਸੋ ਕਹਿਣ ਦਾ ਭਾਵ ਹੈ ਕਿ ਇੱਕ ਵੇਲਾ ਤੇ ਇਸ ਤਰ੍ਹਾਂ ਦਾ ਸੀ ਜਦੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਡਟਦਾ ਸੀਗਾ, ਔਰ ਖਾਲੜਾ ਸਾਹਿਬ ਤੇ ਹੈ ਹੀ ਇਹਨਾਂ ਦੇ ਖਾਸ ਬੰਦੇ ਸੀਗੇ, ਮਤਲਬ ਕਿ ਸ਼੍ਰੋਮਣੀ ਅਕਾਲੀ ਦਲ ਦੇ ਕਾਰਕੁਨ ਸੀ ਪਹਿਲਾਂ, ਉਹ ਲੈਫਟਿਸਟ ਵਿਚਾਰਧਾਰਾ ਦੇ ਨਾਲ ਜੁੜੇ ਰਹੇ, ਪਰ ਬਾਅਦ ਦੇ ਵਿੱਚ ਇੱਧਰ ਉਹਨਾਂ ਦਾ ਝੁਕਾਅ ਹੋਇਆ, ਮਨੁੱਖੀ ਅਧਿਕਾਰਾਂ ਵਾਸਤੇ ਲੜੇ। ਸੋ ਇਹ ਅਧੂਰਾ ਸੱਚ ਹੈ ਬੀਬੀ ਦਾ ਕਿ ਠੀਕ ਹੈ ਸ਼੍ਰੋਮਣੀ ਅਕਾਲੀ ਦਲ ਨੇ ਕਿਸੇ ਵੇਲੇ ਆਵਾਜ਼ ਬੁਲੰਦ ਕੀਤੀ ਸੀ, ਪਰ ਜਿਵੇਂ ਹੀ 93 ਚੜ੍ਹਦਾ ਸੱਤਾ ਪਰਿਵਰਤਿਤ ਹੁੰਦੀ ਆ, ਸੱਤਾ ਤੇ ਕਾਬਜ਼ ਹੁੰਦੇ ਆ, ਫਿਰ ਸਾਰੀਆਂ ਚੀਜ਼ਾਂ ਹੌਲੀ ਹੌਲੀ ਵਿਸਤਰ ਜਾਂਦੀਆਂ। ਅੱਜ ਦੀ ਤਾਰੀਖ ਦੇ ਵਿੱਚ ਕੌਣ ਲੜ ਰਿਹਾ, ਕੌਣ ਲੜ ਰਿਹਾ ਉਹਨਾਂ ਦੇ, ਤਾਂ ਇਹ ਉਸ ਤੋਂ ਬਾਅਦ ਤੁਸੀਂ ਦੇਖ ਲਓ ਕਿ ਕਿੰਨੇ ਸਾਲ ਸੱਤਾ ਚ ਰਹੇ ਆ, 15 ਸਾਲ ਤਕਰੀਬਨ, ਤਾਂ 15 ਸਾਲਾਂ ਦੇ ਵਿੱਚ ਕਿੰਨਾ ਕੁ ਨਿਆਂ ਹੋ ਗਿਆ ਉਸ ਜਵਾਨੀ ਦੇ ਨਾਲ ਜਿਹੜੀ ਕੋਹ ਕੋਹ ਕੇ ਮਾਰੀ ਗਈ ਆ। ਬੀਬੀ ਜੀ ਦੱਸਦੇ ਨੇ ਖੁਦ, ਪਰ ਜੇ ਤੁਸੀਂ ਖਾਲੜਾ ਮਿਸ਼ਨ ਵਾਲਿਆਂ ਦੀ ਗੱਲ ਕਰੋਗੇ ਉਹ ਤੇ ਅੱਜ ਵੀ ਲੜਾਈਆਂ ਲੜ ਰਹੇ, ਅੱਜ ਵੀ ਲੜਾਈਆਂ ਲੜ ਰਹੇ ਆ। ਚੋਣ ਤੇ ਚਲੋ ਹੁਣ ਸ਼ੁਰੂ ਹੋਈ ਆ, ਖਡੂਰ ਸਾਹਿਬ ਦੇ ਵਿੱਚ ਰੌਣਕ ਲੁੱਕੇ, ਬੀਬੀ ਜੀ ਦੇ 97 ਚ ਵੀ ਇਲੈਕਸ਼ਨ ਲੜੇ ਸੀਗੇ ਉਦੋਂ ਵੀ ਹਾਰ ਗਏ ਆ, ਤਾਂ ਕਹਿਣ ਦਾ ਭਾਵ ਇਹ ਤੇ ਹਾਲੇ ਵੀ ਲੜਾਈ ਲੜਦੇ ਪਏ ਆ ਨਾ, ਇਹ ਤੇ ਉਸ ਹਿੰਦੂ ਪਰਿਵਾਰ ਦੀ ਵੀ ਲੜਾਈ ਲੜਦੇ ਰਹੇ ਆ ਜਿਹਨਾਂ ਦਾ ਮੁੰਡਾ ਚੁੱਕ ਕੇ ਪੁਲਿਸ ਨੇ ਮਾਰ ਦਿੱਤਾ ਸੀਗਾ ਜੀ। ਸੋ ਇਹ ਚੀਜ਼ਾਂ ਜਿਹੜੀਆਂ ਉਹ ਉਲਝਾਉਣ ਵਾਲੀਆਂ। ਖੈਰ ਮਾਮਲਾ ਜਿਹੜਾ ਉੱਥੇ ਕਾਫੀ ਭਖਿਆ ਪਿਆ ਮਾਝੇ ਦੇ ਵਿੱਚ। ਅੱਜ ਇੱਕ ਹੋਰ ਵੀ ਵੀਡੀਓ ਵਾਇਰਲ ਹੋਣ ਡਈ ਹੈ ਤੇਜ਼ੀ ਨਾਲ, ਉਹਦੇ ਵਿੱਚ ਮਜੀਦ ਜੀਏ ਨੇ ਇੱਕ ਮਾਝੇ ਦੇ ਉੱਧਰ ਕਾਂਗਰਸੀ ਆਗੂ ਨੂੰ ਥੋੜਾ ਜਿਹਾ ਡਾਂਟਿਆ ਸੀਗਾ, ਥੋੜਾ ਜਿਹਾ ਥੜਕਾਇਆ ਸੀਗਾ, ਪਰ ਅੱਗੇ ਉਹਨੇ ਜਿਹੜਾ ਜਵਾਬ ਦਿੱਤਾ ਤੇ ਜਿਹੜੀਆਂ ਗਾਲਾਂ ਕੱਢੀਆਂ ਨੇ ਭਰੀ ਸਭਾ ਦੇ ਵਿੱਚ, ਉਹ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਕਿ ਕਿਸ
ਪੱਧਰ ਦਾ ਇਲੈਕਸ਼ਨ ਜਿਹੜਾ ਅੱਗੇ ਹੋਊਗਾ ਜਿਹਦਾ ਉਹ ਸੂਚਕ ਬਣਦੇ ਪਏ। ਬਿਲਕੁਲ ਬਿਲਕੁਲ ਜੀ। ਅਗਲੀ ਆਪਾਂ ਮਿੰਟੋ ਜੀ ਗੱਲ ਕਰਦੇ, ਕਹਿੰਦੇ ਕੈਪਟਨ ਨੇ ਕੇਪੀ ਮਨਾ ਲਿਆ ਤੇ ਚੌਧਰੀ ਦੇ ਨਾਲ ਜਾ ਕੇ ਭਰਵਾਇਆ ਪਰਚਾ। ਹਾਂ ਬਿਲਕੁਲ, ਕੈਪਟਨ ਦੀ ਜੱਫੀ ਨੇ ਪਿਘਲਾ ਦਿੱਤਾ ਕੇਪੀ ਜੀ। ਇਹਨਾਂ ਨੇ ਚੌਧਰੀ ਸਾਹਿਬ ਦਾ ਜਾ ਕੇ ਤੇ ਪਰਚਾ ਭਰਵਾ ਦਿੱਤਾ। ਮੈਂ ਲੱਗਦਾ ਇਹੋ ਸੀਗਾ ਕਿ ਲੈ ਭਾਈ ਕੇਪੀ ਤੇ ਜਿਹੜਾ ਉਹ ਤੇ ਹੁਣ ਗਿਆ, ਬਾਅਦ ਦੇ ਵਿੱਚ ਉਹਦੀ ਸੈਟਿੰਗ ਨਹੀਂ ਬੈਠੀ। ਹਾਲਾਂਕਿ ਚਰਚਾ ਇਹੋ ਸੀਗਾ ਕਿ ਭਾਰਤੀ ਜਨਤਾ ਪਾਰਟੀ ਦੇ ਨਾਲ ਉਹਦੀ ਗੱਲਬਾਤ ਚੱਲੀ ਹੈ, ਦਿੱਲੀ ਦੇ ਵਿੱਚ ਜਾ ਆ ਕੇਪੀ, ਪਰ ਬਾਅਦ ਦੇ ਵਿੱਚ ਆ ਕੇ ਸ਼ਾਇਦ ਉਹਦੀ ਜਦੋਂ ਉੱਥੇ ਦਾਲ ਨਹੀਂ ਗਲੀ, ਉਹਨਾਂ ਨੇ ਫਿਰ ਅਗਲਾ ਰਸਤਾ ਜਿਹੜਾ ਅਖਤਿਆਰ ਕਰ ਲਿਆ। ਇਹ ਕੈਪਟਨ ਸਾਹਿਬ ਆਪ ਗਏ ਸੀਗੇ ਦੁਆਬੇ ਦੇ ਵਿੱਚ, ਕਿਉਂਕਿ ਦੁਆਬੇ ਦੀ ਜਿਹੜੀ ਫੁੱਟ ਸੀਗੀ ਉਹ ਕਿਤੇ ਨਾ ਕਿਤੇ ਇਹਨਾਂ ਨੂੰ ਭਾਰੀ ਪੈਂਦੀ ਨਜ਼ਰ ਆਉਂਦੀ ਸੀਗੀ। ਤਾਂ ਬਹਿਰਹਾਲ ਇਹ ਆਪ ਗਏ ਆ, ਆਪ ਜਾ ਕੇ ਇਹਨਾਂ ਨੇ ਨਾਮਜ਼ਦਗੀ ਪਰਚਾ ਭਰਵਾਇਆ ਤੇ ਨਾਲ ਹੀ ਕੇਪੀ ਸਾਹਿਬ ਨੂੰ ਖੜਿਆ। ਸੋ ਇਹ ਸਾਰਾ ਕੁਛ ਮਸਲਾ ਜਿਹੜਾ ਇੱਕ ਵਾਰੀ ਤੇ ਸੌਟ ਆਊਟ ਹੋ ਗਿਆ। ਪਰ ਇਹਦੇ ਵਿੱਚ ਇੱਕ ਚੀਜ਼ ਹੋਰ ਵੀ ਆ ਕਿ ਹੁਸ਼ਿਆਰਪੁਰ ਵਾਲਾ ਜਿਹੜਾ ਹੈਗਾ, ਜਿਹੜਾ ਪਹਿਲਾਂ ਤੇ ਇਹਨਾਂ ਦਾ ਐਮ ਐਲ ਏ ਸੀ ਹੁਣ ਐਮ ਪੀ ਲਈ ਉਹ ਮੈਦਾਨ ਦੇ ਵਿੱਚ ਆ ਚੱਬੇਵਾਲ, ਉਹਦੇ ਬਾਰੇ ਵੀ ਇੱਕ ਵਿਰੋਧਤਾ ਦੀ ਲਹਿਰ ਹੈਗੀ ਆ। ਜੇ ਉਹਨੂੰ ਵੀ ਠੀਕ ਕਰ ਰਹੇ ਅੱਜ ਤਾਂ ਠੀਕ ਆ, ਪਰ ਅੱਗੇ ਜੇ ਆ ਜਾਣਗੇ ਤਾਂ ਫਿਰੋਜ਼ਪੁਰ ਦੇ ਵਿੱਚ ਵੀ ਰੌਲਾ ਪੈਣ ਡਿਆ, ਫਰੀਦਕੋਟ ਦੇ ਵਿੱਚ ਵੀ ਰੌਲਾ ਪੈਣ ਡਿਆ। ਫਰੀਦਕੋਟ ਦੇ ਵਿੱਚ ਤੇ ਮੁਹੰਮਦ ਸਦੀਕ ਦੇ ਜਵਾਈ ਨੂੰ ਇੱਕ ਮੀਟਿੰਗ ਚੋਂ ਭੱਜਣਾ ਪਿਆ ਵਾ। ਫਿਰ ਫਿਰੋਜ਼ਪੁਰ ਬਾਰੇ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸ਼ੇਰ ਸਿੰਘ ਘੁਬਾਇਆ ਦੇ ਉਲਟ ਬੜੇ ਬੜੇ ਵੱਡੇ ਚਿਹਰੇ ਇਹਨਾਂ ਦੇ ਖੜੇ ਨਜ਼ਰ ਆਉਂਦੇ ਆ। ਤਾਂ ਇਸ ਤਰ੍ਹਾਂ ਹੋਰ ਵੀ ਕੁਛ ਸੀਟਾਂ ਨੇ, ਤਾਂ ਇਹਦਾ ਮਤਲਬ ਇਹੋ ਆ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਓਦਾਂ ਤੇ ਉਹ ਬੇਸ਼ੱਕ ਪੰਜਾਬ ਦੇ ਵਿੱਚ ਨਹੀਂ ਜਾਂਦਾ, ਹੇਠਲੇ ਪੱਧਰ ਤੇ ਕੀ ਹੁੰਦਾ ਇਹਦੀ ਕਦੇ ਵੀ ਨਜ਼ਰਸਾਨੀ ਨਹੀਂ ਕਰਦਾ, ਪਰ ਆਪਣੇ ਬੰਦਿਆਂ ਨੂੰ ਬਿਠਾਉਣ ਵਾਸਤੇ ਜੇ ਉਹਨੂੰ ਦਰ ਬਦਰ ਹੋਣਾ ਪਊਗਾ ਤੇ ਕੋਈ ਫਰਕ ਨਹੀਂ ਪੈਂਦਾ। ਕਹਿਣ ਦਾ ਭਾਵ ਇਹ ਆ ਕਿ ਆਪਦੀ ਲੋੜ ਨੂੰ ਸੀਟਾਂ ਜਿੱਤਣ ਵਾਸਤੇ ਇਹ ਗਲੀਆਂ ਦੇ ਧੱਕੇ ਖਾ ਸਕਦੇ ਆ, ਪਰ ਲੋਕਾਂ ਦੀਆਂ ਜੇ ਮੁਸ਼ਕਲਾਂ ਜਾਣਨੀਆਂ ਹੋਣ ਤੇ ਕਹਿ ਦਿੰਦੇ ਕੋਈ ਨੀ ਡਿਜੀਟਲ ਯੁੱਗ ਹੈ ਜੀ, ਇੱਥੇ ਅਸੀਂ ਟਵਿੱਟਰ ਤੇ ਪੰਚਾਇਤ ਬੁਲਾ ਕੇ ਸਵਾਲ ਜਵਾਬ ਕਰ ਲੈਂਦੇ ਹਾਂ ਜੀ ਜੀ। ਅਗਲੀ ਗੱਲ ਕਰਦੇ, ਕਹਿੰਦੇ ਵੀ ਕੈਪਟਨ ਦੇ ਨਾਲ ਹੀ ਸੰਬੰਧਿਤ ਆ, ਕਹਿੰਦੇ 2022 ਤੱਕ ਕੈਪਟਨ ਸਿਆਸਤ ਛੱਡਣ ਦੇ ਸੰਕੇਤ ਦਿੱਤੇ ਆ। ਇਹ ਸੰਕੇਤ ਹੀ ਆ, ਸੱਚ ਨਹੀਂ ਹਾਲੇ, ਕਿਉਂਕਿ ਇਹ ਬਦਲ ਜਾਂਦੇ ਆ। ਅਸੀਂ ਤੇ ਛੋਟੇ ਹੁੰਦੇ ਤੇ ਸੁਣਦੇ ਆ ਜਦੋਂ ਤੋਂ ਬਾਦਲ ਸਾਹਿਬ ਕਹਿੰਦੇ ਕਿ ਕਾਕਾ ਹੀ ਮੇਰੀ ਆਖਰੀ ਇਲੈਕਸ਼ਨ ਆ, ਮੇਰੇ ਖਿਆਲ ਦੇ ਨਾਲ ਹਾਲੇ ਵੀ ਆਖਰੀ ਉਹ ਸਾਬਤ ਨਹੀਂ ਹੋਈ, ਹਾਲੇ ਵੀ ਉਹ ਇਲੈਕਸ਼ਨ ਮੇਰੇ ਖਿਆਲ ਦੇ ਨਾਲ ਲੜਨਗੇ। ਤਾਂ ਕੈਪਟਨ ਅਮਰਿੰਦਰ ਸਿੰਘ ਨੇ ਕੀ ਕੀਤਾ ਸੀਗਾ ਤੁਹਾਨੂੰ ਚੇਤਾ ਹੋਣਾ, ਜਦੋਂ 2017 ਦਾ ਕੰਪੇਨ ਇਹਨਾਂ ਦਾ ਚੱਲਦਾ ਪਿਆ ਸੀਗਾ, ਉਦੋਂ ਆਖ ਦਿੱਤਾ ਕਿ ਮੈਂ ਤੇ ਇਲੈਕਸ਼ਨ ਲੜਨਾ ਹੀ ਨੀ, ਮੈਂ ਤੇ ਲੜਾਉਣਾ ਵਾ। ਬਾਅਦ ਦੇ ਵਿੱਚ ਚੌਥੇ ਪੰਜਵੇਂ ਦਿਨ ਚੇਤਾ ਆ ਗਿਆ, ਕਹਿੰਦੇ ਨੀ ਲੜੂੰਗਾ, ਸਰਨਾ ਨੀ ਆ। ਫਿਰ ਕਹਿੰਦੇ ਕਿ ਆਖਰੀ ਇਲੈਕਸ਼ਨ, ਕਹਿੰਦਾ ਨਹੀਂ ਜੀ ਪੰਜਾਬ ਨੂੰ ਹਾਲੇ ਹੋਰ ਮੇਰੀ ਲੋੜ ਆ। ਯਾਨੀ ਪੈਰ ਪੈਰ ਤੇ ਏਦਾਂ ਬਿਆਨ ਬਦਲ ਲੈਂਦੇ ਆ, ਖਿਆਲਾਤ ਬਦਲ ਲੈਂਦੇ ਆ। ਪਰ ਹੁਣ ਇਹਨਾਂ ਨੇ ਕੱਲ ਫਿਰ ਉਹ ਜਿੱਦਾਂ ਇੱਕ ਹਿੰਦੀ ਦਾ ਸ਼ਬਦ ਵਰਤਦੇ ਆ ਚੌਪਾਲ, ਤੇ ਆਪਾਂ ਵਰਤਦੇ ਹਾਂ ਵੀ ਪੰਚਾਇਤ, ਉਹ ਜਿਹੜਾ ਕੀਤਾ ਸੀਗਾ ਪ੍ਰੋਗਰਾਮ ਉਹਦੇ ਵਿੱਚ ਇਹਨਾਂ ਨੇ ਸੰਕੇਤ ਦਿੱਤਾ ਕਿ 2022 ਨੂੰ ਮੈਂ ਨੌਜਵਾਨਾਂ ਨੂੰ ਕਮਾਨ ਸੰਭਾਲ ਦੇ, ਮਤਲਬ 2022 ਦੇ ਵਿੱਚ ਜਿਹੜੇ ਨੌਜਵਾਨ ਹੈ, ਯਾਨੀ ਦੂਸਰੀ ਪਨੀਰੀ ਆ, ਜਿਹੜੀ ਦੂਜੀ ਪਨੀਰੀ ਆ ਉਹਨੂੰ ਵਾਗਡੋਰ ਸਾਂਭ ਕੇ ਕਹਿ ਦੇਣਾ ਕਿ ਲਓ ਭਾਈ ਤੁਸੀਂ ਸਾਂਭੋ ਸਰਦਾਰੀ, ਆਪਾਂ ਚੱਲਦੇ ਹਾਂ। ਤਾਂ ਵਹਿ ਜੇ ਉਹਨਾਂ ਦੀ ਫਿਟਨੈਸ ਵੇਖੀ ਜਾਵੇ, ਜੋ ਉਹਨਾਂ ਦੀ ਹਾਲਤ ਆ, ਤਾਂ ਲੱਗਦਾ ਇਹੋ ਆ ਕਿ ਸ਼ਾਇਦ ਹੁਣ ਉਹ ਮਨ ਬਣਾ ਰਹੇ ਹੋਣਗੇ। ਵੈਸੇ ਵੀ ਜਿਹੜੀ ਪਰਫਾਰਮੈਂਸ ਆ ਉਹ ਬਹੁਤ ਹੱਦ ਤੱਕ ਤੁਹਾਡਾ ਭਵਿੱਖ ਤੈਅ ਕਰ ਦਿੰਦੀ ਹੈ, ਤੁਹਾਨੂੰ ਦਿਸਣ ਲੱਗ ਜਾਂਦਾ ਕਿ ਕੀ ਚੱਲ ਰਿਹਾ ਕੀ ਹੋਏਗਾ। ਉਦਾਂ ਤੁਸੀਂ ਜਿੰਨੇ ਮਰਜ਼ੀ ਮੁੱਕਰੀ ਜਾਓ, ਤੁਹਾਡੇ ਮਨ ਨੂੰ ਪਤਾ ਹੁੰਦਾ ਵਾ ਗਾ ਕੀ ਹੋਣਾ, ਤੁਹਾਡੀ ਕਾਰਕਰਦਗੀ ਕਿਸ ਤਰ੍ਹਾਂ ਦੀ ਹੈ, ਤੁਹਾਡੇ ਸਿੱਟੇ ਕਿਸ ਤਰ੍ਹਾਂ ਦੇ ਨਿਕਲਣੇ ਆ। ਤੇ ਦੂਸਰਾ ਇਸ ਚੀਜ਼ ਦੇ ਵਿੱਚ ਪ੍ਰਮਾਣ ਆ ਜਿਹੜਾ ਉਹ ਇਹੋ ਆ ਕਿ ਜਿਹੜਾ ਇਹਦਾ ਪੁੱਤਰ ਹੈ ਰਣਿੰਦਰ ਸਿੰਘ, ਜਿਹੜਾ 2 ਇਲੈਕਸ਼ਨ ਲੜਿਆ ਤੇ ਦੋਨਾਂ ਨੂੰ ਜਿੱਤ ਨਹੀਂ ਸਕਿਆ, ਰਣਿੰਦਰ ਬਾਰੇ ਖ਼ਬਰ ਆਉਣ ਡਈ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਕਾਂਗਰਸ ਭਵਨ ਚ ਬੈਠਿਆ ਕਰੂਗਾ। ਤਾਂ ਇਹ ਇੱਕ ਪ੍ਰਮਾਣਤਾ ਹੈ ਇਸ ਮਾਮਲੇ ਦੇ ਵਿੱਚ। ਮੈਂ ਉਦੋਂ ਤੇ ਤੁਹਾਨੂੰ ਕਿਹਾ ਕਿ ਇਹਨਾਂ ਦੀ ਜ਼ੁਬਾਨ ਦਾ ਜਿਹੜਾ ਇਤਬਾਰ ਨਹੀਂ ਕੀਤਾ ਜਾ ਸਕਦਾ, ਅੱਜ ਕੁਛ ਆ ਕੱਲ ਕੁਛ ਹੋ ਰਿਹਾ, ਪਰ ਜਿਹੜਾ ਰਣਿੰਦਰ ਬਾਰੇ ਇਹ ਸਮਾਚਾਰ ਨਿਕਲਦਾ ਪਿਆ, ਇਹ ਖ਼ਬਰ ਆਉਂਦੀ ਪਈ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਭਵਨ ਚ ਉਹ ਕੰਮ ਕਰ ਸਾਂਭਿਆ ਕਰੂਗਾ। ਤਾਂ ਇਹ ਥੋੜਾ ਜਿਹਾ ਪ੍ਰਮਾਣ ਬਣਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਰਣਿੰਦਰ ਲਈ ਗੱਡੀ ਛੱਡ ਕੇ ਕੈਪਟਨ ਅਮਰਿੰਦਰ ਸਿੰਘ ਪਾਰ ਹੋ ਸਕਦਾ। ਕਿਉਂਕਿ ਤੁਸੀਂ ਅੱਜ ਕੱਲ੍ਹ ਦੇਖਿਆ ਹੋਣਾ ਇੱਥੇ ਰਾਧ ਹੁੰਦੇ ਆ ਜਾਂ ਜਿਹੜੇ ਆ ਚੌਂਕੀਆਂ ਚੁੰਕੀਆਂ ਵਾਲੇ ਬਾਬੇ ਹੁੰਦੇ ਆ, ਇਹ ਵੀ ਗੱਦੀ ਜਿਹੜੀ ਆ ਉਹ ਆਪਣੇ ਬੰਦੇ ਨੂੰ ਛੱਡਦੇ ਆ ਜਦੋਂ ਛੱਡਦੇ ਆ। ਤੇ ਸਿਆਸਤਦਾਨ
ਦੂਜੇ ਲਈ ਥੋੜੀ ਹਾਲੀ ਕਰਨਗੇ, ਜਿਹਦਾ ਕਿ ਕੋਈ ਆਮ ਜਨ ਸਧਾਰਨ ਦੇ ਵਿੱਚੋਂ ਉੱਥੇ ਮੁੰਡਾ ਤੇ ਆ ਕੇ ਉਹ ਵਾਗਡੋਰ ਸਾਂਭੂਗਾ, ਬੰਦਾ ਇਹਨਾਂ ਦਾ ਆਪਣਾ ਹੀ ਕੋਈ ਹੋਊਗਾ, ਫਿਰ ਆਪਣਾ ਕੌਣ ਹੋਊਗਾ? ਪੁੱਤਰ ਤੋਂ ਨੇੜਲਾ ਕੋਈ ਰਿਸ਼ਤਾ ਹੋ ਨਹੀਂ ਸਕਦਾ। ਨੈਪੋਟਿਜ਼ਮ ਤਾਂ ਕੁੱਟ ਕੁੱਟ ਕੇ ਭਰਿਆ ਪਿਆ ਸਿਆਸਤ ਦੇ ਵਿੱਚ, ਸਿਆਸਤ 'ਚ ਕਿ ਜਿੱਥੇ ਮਰਜ਼ੀ ਜਿਹੜਾ ਦੇਖ ਲਓ, ਹਰ ਇੱਕ ਜਣਾ ਆਪੋ ਆਪਣਿਆਂ ਨੂੰ ਹੀ ਅੱਗੇ ਕਰਨ ਦੀ ਫਰਾਕ ਦੇ ਵਿੱਚ ਆ। ਅਗਲੇ ਜਿਹੜੇ ਗੱਲ ਕਰਦੇ ਹਾਂ, ਕਹਿੰਦੇ ਲੰਗਾਹ ਹੁਣ ਚੋਣ ਪ੍ਰਚਾਰ 'ਚ ਉਤਰਿਆ, ਵਿਰੋਧੀਆਂ ਨੇ ਕੀਤਾ ਇਤਰਾਜ਼। ਹੈਲੋ, ਹਾਂ ਮਿੰਟੂ ਜੀ, ਅਗਲੀ ਮੈਂ ਕਿਹਾ ਖਬਰ 'ਤੇ ਨਜ਼ਰ ਮਾਰਦੇ ਹਾਂ ਵੀ, ਕਹਿੰਦੇ ਲੰਗਾਹ ਚੋਣ ਪ੍ਰਚਾਰ 'ਚ ਉਤਰਿਆ ਅਤੇ ਵਿਰੋਧੀਆਂ ਨੇ ਇਤਰਾਜ਼ ਜਿਤਾਇਆ। ਉਹ ਕਹਿੰਦਾ ਦੇਖੋ ਪਾਰਟੀ ਦਾ ਸੰਕਟ ਆ ਤੇ ਪਾਰਟੀ ਦੇ ਸੰਕਟ ਦੀ ਘੜੀ ਵਿੱਚ ਮੈਂ ਕਿਵੇਂ ਚੁੱਪ ਕਰਕੇ ਪਾਸੇ ਬਹਿ ਸਕਦਾ? ਜ਼ਰੂਰਤ ਆ, ਆਪਾਂ ਆ ਗਏ ਆ ਮੈਦਾਨ ਦੇ ਵਿੱਚ, ਤਾਂ ਇਹ ਚੋਣ ਪ੍ਰਚਾਰ ਕਰਦੇ ਪਏ ਆ। ਦੱਸਦੇ ਆ ਕਿ ਬਟਾਲਾ ਹਲਕੇ ਦੇ ਵਿੱਚ ਇਹਨਾਂ ਨੇ ਕੁਛ ਲੋਕਾਂ ਦੇ ਨਾਲ ਮੀਟਿੰਗਾਂ ਕੀਤੀਆਂ, ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਵਿਰੋਧੀ ਆ ਉਹਨਾਂ ਨੇ ਲਾਂਗੜ ਖਿੱਚ ਲਈ ਆ। ਵਿਰੋਧੀਆਂ ਦੇ ਵਿੱਚ ਤੁਹਾਨੂੰ ਪਤਾ ਹੀ ਆ, ਸੁਖਜਿੰਦਰ ਸਿੰਘ ਰੰਧਾਵਾ, ਖੇਤ ਤੋਂ ਇਲਾਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਮੈਂਬਰ ਆ ਜਥੇਦਾਰ ਅਮਰੀਕ ਸਿੰਘ ਸ਼ਾਹਪੁਰ, ਇਹਨਾਂ ਨੇ ਕਾਫੀ ਤਲਖ ਇਤਰਾਜ਼ ਕੀਤੇ ਆ, ਕਾਫੀ ਵਿਰੋਧਤਾ ਕੀਤੀ ਆ ਇਸ ਚੀਜ਼ ਨੂੰ ਲੈ ਕੇ। ਉਹਨਾਂ ਨੇ ਆਖਿਆ ਕਿ ਦੇਖੋ ਜਿਹੜਾ ਬੰਦਾ ਅਕਾਲ ਤਖ਼ਤ ਤੋਂ ਛੇਕਿਆ ਹੋਇਆ ਉਹ ਇਸ ਤਰ੍ਹਾਂ ਜਾ ਕੇ ਮੀਟਿੰਗਾਂ ਕਰ ਰਿਹਾ ਤਾਂ ਉਹ ਅਕਾਲ ਤਖ਼ਤ ਦੀ ਸਰਵਉੱਚਤਾ ਨੂੰ ਹੀ ਕਿਤੇ ਨਾ ਕਿਤੇ ਚੁਣੌਤੀ ਆ। ਤਾਂ ਇਹ ਮਾਮਲਾ ਆਪਣੇ ਆਪ ਦੇ ਵਿੱਚ ਹੁਣ ਆਉਣ ਵਾਲੇ ਦਿਨਾਂ 'ਚ ਦਿਲਚਸਪ ਬਣੂਗਾ, ਕਿਉਂਕਿ ਸੁੱਚਾ ਸਿੰਘ ਲੰਗਾਹ ਕਹਿੰਦਾ ਕਿ ਪਾਰਟੀ ਦਾ ਜਿਹੜਾ ਸੰਕਟ ਆ ਉਹ ਉਹਨਾਂ ਨੂੰ ਚੁੱਪ ਰਹਿਣ ਲਈ ਮਜਬੂਰ ਨਹੀਂ ਕਰਦਾ, ਬਲਕਿ ਉਹਨੂੰ ਬੁਲਾ ਰਿਹਾ ਕਿ ਆਓ ਮੈਦਾਨ 'ਚ ਆਓ, ਤਾਂ ਫਿਰ ਉਸ ਬੁਲਾਵੇ 'ਤੇ ਉਹ ਆਏ ਆ। ਤਾਂ ਇਹਦਾ ਮਤਲਬ ਇਹ ਆ ਕਿ ਅਕਾਲੀ ਦਲ ਨੇ ਕਿਤੇ ਨਾ ਕਿਤੇ ਅੰਦਰ ਖਾਤੇ ਤੇ ਫਿਰ ਉਹਨਾਂ ਨੂੰ ਇਸ਼ਾਰਾ ਕੀਤਾ ਕਿ ਆਓ ਤੁਸੀਂ ਮੈਦਾਨ 'ਚ ਆਓ, ਡਟੋ। ਪਾਰਟੀ ਦੇ ਸੰਕੇਤ ਤੋਂ ਬਗੈਰ, ਪਾਰਟੀ ਦੀ ਹਰੀ ਝੰਡੀ ਤੋਂ ਬਗੈਰ ਉਹ ਕਿੱਦਾਂ ਪ੍ਰਚਾਰ ਕਰ ਸਕਦੇ ਆ? ਤੇ ਦੂਸਰਾ ਮਸਲਾ ਇਹ ਆ ਕਿ ਬੇਸ਼ੱਕ ਦੁਨਿਆਵੀ ਅਦਾਲਤ ਨੇ ਉਹਨਾਂ ਨੂੰ ਬਰੀ ਕੀਤਾ ਵਾ, ਪਰ ਜੇ ਅਕਾਲ ਤਖ਼ਤ ਜਿਹਨੂੰ ਆਪਾਂ ਧਰਮ ਦੀ ਅਦਾਲਤ ਕਹਿ ਸਕਦੇ ਹਾਂ, ਉਹਦੇ ਵਿੱਚੋਂ ਤੇ ਹਾਲੇ ਤੱਕ ਇਹਨਾਂ ਨੂੰ ਕੋਈ ਕਲੀਨ ਚਿੱਟ ਨਹੀਂ ਮਿਲੀ, ਤਾਂ ਇਹ ਇੱਕ ਅਮਲ ਭੂਸਾ ਬਣੂਗਾ। ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਸੁੱਚਾ ਸਿੰਘ ਲੰਗਾਹ ਹੈ ਜਿਹੜੇ ਉਹ ਥੋੜੇ ਜਿਹੇ ਹੋਰ ਕਸੂਰ ਤੇ ਘਿਰ ਜਾਣ ਇਸ ਮਸਲੇ। ਜੀ ਜੀ, ਅਗਲੀ ਗੱਲ ਕਰਦੇ, ਕਹਿੰਦੇ ਸਿੱਧੂ ਦੀ ਸ਼ਿਕਾਇਤ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਪਹੁੰਚੀ। ਦੇਖੋ ਨਵਜੋਤ, ਸਿੱਧੂ ਦੀ ਸ਼ਿਕਾਇਤ ਇਸ ਕਰਕੇ ਪਹੁੰਚੀ ਆ, ਕੁਛ ਸਮਾਂ ਪਹਿਲਾਂ ਇਵੇਂ ਇੱਕ ਸਭਾ ਦੇ ਵਿੱਚ ਜਿਹੜੀ ਇਲੈਕਸ਼ਨ ਕੰਪੇਨ ਚੱਲਦੀ ਪਈ ਇਹਨਾਂ ਦੀ, ਤਾਂ ਉਸ ਦੌਰਾਨ ਇੱਕ ਸਭਾ ਦੇ ਵਿੱਚ ਜਦੋਂ ਅਚਾਨਕ ਅਜ਼ਾਨ ਦੀ ਨਮਾਜ਼ ਜਿਹੜੀ ਆ ਉਹ ਸ਼ੁਰੂ ਹੋਈ ਤੇ ਇਹਨੇ ਉਹਦੇ ਵਿੱਚ ਨਾਰੇ ਮਰਵਾਏ ਸੀਗੇ ਅੱਲਾਹੂ ਅਕਬਰ ਦੇ। ਵੈਸੇ ਇਹਦੀ ਭਾਵਨਾ ਜਿਹੜੀ ਸੀਗੀ ਉੱਥੇ ਠੀਕ ਸੀਗੀ, ਕਿਉਂਕਿ ਇਹਨੇ ਨਾਲ ਦੀ ਨਾਲ ਆਪਣਾ ਭਾਸ਼ਣ ਬੰਦ ਕਰ ਦਿੱਤਾ ਸੀਗਾ, ਰੋਕ ਦਿੱਤੀ ਸੀਗੀ ਉਹ ਸਭਾ। ਕਿਹਾ ਸੀਗਾ ਕਿ ਅਜ਼ਾਨ ਦੀ ਨਮਾਜ਼ ਦਾ ਵੇਲਾ ਹੋ ਗਿਆ ਤਾਂ ਸਾਨੂੰ ਵੀ ਨਾਰੇ ਮਾਰਨੇ ਚਾਹੀਦੇ ਆ, ਭਾਈਚਾਰਾ ਮਜ਼ਬੂਤ ਕਰਨਾ ਚਾਹੀਦਾ। ਤੇ ਉਹਦੇ ਵਿੱਚ ਸਾਰੇ ਹੀ ਸੀਗੇ ਨਾਰੇ, ਸ਼ਾਇਦ ਬੋਲੇ ਸੋਨਿਆਲ ਵੀ ਕਿਹਾ, ਅੱਲਾਹੂ ਅਕਬਰ ਵੀ ਕਿਹਾ, ਫਿਰ ਸ਼ਾਇਦ ਹਿੰਦੂ ਭਾਈਚਾਰੇ ਵਾਲਾ ਵੀ ਨਾਰਾ ਇਹਨਾਂ ਨੇ ਮਾਰਿਆ। ਤਾਂ ਇਸ ਤਰ੍ਹਾਂ ਦੇ ਨਾਰੇ ਮਾਰੇ ਸੀਗੇ ਭਾਈਚਾਰਕ ਮਜ਼ਬੂਤੀ ਵਾਸਤੇ। ਤਾਂ ਉਹਦੇ ਵਿੱਚ ਹੋਇਆ ਕੀ ਆ ਕਿ ਮਾਮਲਾ ਉਲਟ ਹੋ ਗਿਆ, ਇੱਕ ਸੱਜਣ ਨੇ ਜਾ ਕੇ ਅਕਾਲ ਤਖ਼ਤ ਤੇ ਸ਼ਿਕਾਇਤ ਦੇ ਦਿੱਤੀ ਆ। ਉਹ ਸ਼ਿਕਾਇਤ ਕੀ, ਉਹ ਕਹਿੰਦਾ ਕਿ ਇਹਨੇ ਅਕਬਰ ਦੇ ਨਾਰੇ ਨਾ ਕੇਵਲ ਆਪ ਬੁਲੰਦ ਕੀਤੇ ਬਲਕਿ ਰੈਲੀ ਵਿੱਚ ਇਕੱਠੀ ਭੀੜ ਕੋਲੋਂ ਵੀ ਲਾਏ ਆ। ਤੇ ਜਿਹੜਾ ਸ਼ਿਕਾਇਤ ਕਰਤਾ ਉਹ ਅੱਗੇ ਕਹਿੰਦਾ ਕਿ ਦੇਖੋ ਜੀ, ਇਹ ਤੇ ਸਿੱਖਾਂ ਦੀ ਆਜ਼ਾਦ ਹਸਤੀ ਨੂੰ ਖਤਰਾ, ਕਿਉਂਕਿ ਇਸਲਾਮਿਕ ਕੱਟੜਵਾਦ ਨਾਲ ਸਿੱਖ ਪੰਥ ਲੰਮਾ ਸਮਾਂ ਲੜਾਈ ਲੜਦਾ ਰਿਹਾ ਹੈ। ਤਾਂ ਇਹ ਸ਼ਿਕਾਇਤ ਜਿਹੜੀ ਆ ਉਹ ਪਹੁੰਚ ਗਈ ਆ ਹੁਣ ਅਕਾਲ ਤਖ਼ਤ ਸਾਹਿਬ ਕੋਲ। ਅਕਾਲ ਤਖ਼ਤ ਹੁਣ ਕੀ ਨਿਰਣਾ ਕਰਦਾ ਵੇਖਾਂਗੇ, ਪਰ ਮੈਨੂੰ ਜਿੱਥੋਂ ਤੱਕ ਚੇਤਾ ਆ ਇੱਕ ਵਾਰੀ ਅੱਗੇ ਵੀ ਨਵਜੋਤ ਸਿੱਧੂ ਦੀ ਸ਼ਿਕਾਇਤ ਜਿਹੜੀ ਆ ਅਕਾਲ ਤਖ਼ਤ ਤੇ ਜਾ ਚੁੱਕੀ ਆ, ਜਿਹਦੇ ਵਿੱਚ ਕੋਈ ਕਾਰਵਾਈ ਨਹੀਂ ਸੀ ਹੋਈ, ਕਿਉਂਕਿ ਗਿਆਨੀ ਗੁਰਬਚਨ ਸਿੰਘ ਨੇ ਉਦੋਂ ਕਾਰਵਾਈ ਕਰਨ ਤੋਂ ਇਨਕਾਰ ਕਰ ਦਿੱਤਾ ਸੀ, ਕਿਉਂਕਿ ਉਹਨਾਂ ਦੇ ਮੁਤਾਬਕ ਨਵਜੋਤ ਸਿੱਧੂ ਪਤੇ ਤੇ ਆ। ਹੁਣ ਕਿਹੜਾ ਨਵਜੋਤ ਸਿੱਧੂ ਗੁਰਸਿੱਖ ਬਣ ਗਿਆ? ਉਹ ਨਵਜੋਤ ਸਿੱਧੂ ਤੇ ਹਾਲੇ ਵੀ ਸਲਵਾਰ ਕਮੀਜ਼ ਪਹਿਣਦਾ, ਹਾਲੇ ਵੀ ਦਾੜੀ ਆ ਜਿਹੜੀ ਉਹਨੂੰ ਤਲਫ ਦੇ ਨਾਲ ਰੰਗਦਾ, ਹਾਲੇ ਵੀ ਉਹ ਦਾੜੀ ਕੁਤਰਦਾ। ਤਾਂ ਕਹਿੰਦਾ ਭਾਵ ਹੈ ਜੇ ਉਦੋਂ ਨੂੰ ਤਲਬ ਨਹੀਂ ਕੀਤਾ ਗਿਆ ਤੇ ਫਿਰ ਹੁਣ ਵੀ ਮੇਰੇ ਖਿਆਲ ਦੇ ਨਾਲ ਤਲਬ ਨਹੀਂ ਕੀਤਾ ਜਾ ਸਕਦਾ। ਹਾਂ, ਤੁਰੇ ਜਾਂਦੇ ਦੇ ਪੈਰ ਦੇ ਵਿੱਚ ਬੀੜੀਆਂ ਪਾਉਣ ਦਾ ਯਤਨ ਜ਼ਰੂਰ ਕੀਤਾ ਗਿਆ। ਜੀ ਬਿਲਕੁਲ, ਜਦੋਂ ਇਲੈਕਸ਼ਨਾਂ ਹੁੰਦੀਆਂ ਉਦੋਂ ਹਰ ਇੱਕ ਜਿਹੜੀ ਚਾਲ ਆ ਹਰ ਇੱਕ ਪਾਸਿਓਂ ਜਿਹੜੀ ਆ ਉਹ ਵਰਤੀ ਜਾਂਦੀ ਹੁੰਦੀ ਆ। ਅਤੇ ਮਿੰਟੂ ਜੀ, ਆ ਵੀਕਐਂਡ ਦੇ ਉੱਤੇ ਬੜੀ ਇੱਕ ਭਿਆਨਕ ਖਬਰ ਸ਼੍ਰੀਲੰਕਾ ਤੋਂ ਜਿਹੜੀ ਆਈ ਸੀ, ਜਿਸ ਦੇ ਵਿੱਚ ਤਕਰੀਬਨ 300 ਬੰਦੇ ਜਿਹੜੇ ਬੰਬ ਧਮਾਕਿਆਂ ਦੇ ਵਿੱਚ ਮਾਰੇ ਗਏ ਆ। ਈਸਟਰ ਦੇ ਮੌਕੇ ਦੇ ਉੱਤੇ ਚਰਚਾਂ ਦੇ ਉੱਤੇ ਜਿਹੜਾ ਹਮਲਾ ਹੋਇਆ, ਇਸ ਦੇ ਬਾਬਤ ਕੋਈ ਅਪਡੇਟ ਕੁਛ ਪਤਾ ਲੱਗ ਰਿਹਾ ਹੋਵੇ ਵੀ ਕੀ ਕੁਛ ਹੋਇਆ? ਬਿਲਕੁਲ, ਇਹ ਚਰਚ ਦਾ ਮਾਮਲਾ ਨਹੀਂ ਹੈ, ਕਿਸੇ ਹੋਟਲ ਦਾ ਮਾਮਲਾ ਨਹੀਂ, ਕਿਸੇ ਭਾਈਚਾਰੇ ਦਾ ਮਾਮਲਾ ਨਹੀਂ, ਇਹ ਤੇ ਮਨੁੱਖਤਾ ਦਾ ਕਹਾਣੀ ਹੈ ਜੀ। 30 ਮੇਰੇ ਖਿਆਲ ਦੇ ਨਾਲ ਫੋਰਨਰ ਮਰੇ ਆ,
ਤਿੰਨ ਚਾਰ ਇੰਡੀਅਨ ਮਰੇ ਆ, ਡੈਨਮਾਰਕ ਦਾ ਬਹੁਤ ਲੈਂਡਲਾਰਡ ਪਰਿਵਾਰ ਸੀਗਾ ਉਹਦੇ ਸਾਰੇ ਬੱਚੇ ਹੀ ਉਹਦੇ ਚ ਖਤਮ ਹੋ ਗਏ ਆ, ਤਾਂ ਕੁੱਲ ਮਿਲਾ ਕੇ ਸਮੁੱਚੀ ਮਨੁੱਖਤਾ ਦੇ ਖਿਲਾਫ ਹੀ ਹਮਲਾ ਸੀਗਾ। ਤਾਂ ਇਹਦੇ ਵਿੱਚ ਹੁਣ ਅਪਡੇਟ ਇਹੋ ਹੀ ਆ ਰਾਜ ਕਰਮਵੀਰ ਸਿੰਘ ਜੀ ਕਿ 300 ਜਾਨਾਂ ਜਿਹੜੀਆਂ ਉਹ ਚਲੇ ਗਈਆਂ, ਲਗਭਗ 300-290 ਦਾ ਅੰਕੜਾ ਆਉਂਦਿਆ ਵਾ। ਤੇ ਇਸ ਤੋਂ ਇਲਾਵਾ ਹਾਲੇ ਵੀ ਬਹੁਤ ਸਾਰੇ ਲੋਕ ਆ ਜਿਹੜੇ ਕ੍ਰਿਟੀਕਲ ਆ। ਅੱਜ ਫੇਰ ਕੁਛ ਬੰਬ ਆ ਜਿਹੜੇ ਉਹ ਡਿਫਿਊਜ਼ ਕੀਤੇ ਇਹਨਾਂ ਨੇ, ਉਹਨਾਂ ਦੇ ਵਿੱਚੋਂ ਇੱਕ ਫਟਿਆ ਵੀ ਆ, ਧਮਾਕਾ ਵੀ ਹੋਇਆ। ਉਹਦੀ ਕੀ ਕੈਜੂਅਲਿਟੀ ਆ ਉਹਦੇ ਬਾਰੇ ਹਾਲੇ ਤੱਕ ਕੋਈ ਤਫਸੀਲ ਪੂਰਵਕ ਰਿਪੋਰਟ ਨਹੀਂ ਆ। ਪਰ ਇੱਕ ਵੱਡੀ ਖਬਰ ਜਿਹੜੀ ਹੋਣ ਆਉਂਦੀ ਆ ਉਹ ਇਹ ਆ ਕਿ ਸ੍ਰੀ ਲੰਕਨ ਰਾਸ਼ਟਰਪਤੀ ਨੇ ਐਲਾਨ ਕੀਤਾ ਕਿ ਅੱਜ ਰਾਤ ਤੋਂ ਬਾਅਦ ਲੰਕਾ ਦੇ ਵਿੱਚ ਐਮਰਜੈਂਸੀ ਲਾ ਦਿੱਤੀ। ਜੀ ਜੀ ਜੀ, ਅਤੇ ਬਹੁਤ ਬਹੁਤ ਮਿੰਟੂ ਜੀ ਤੁਹਾਡਾ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ, ਇਹਨਾਂ ਖਬਰਾਂ ਬਾਰੇ ਜਾਣਕਾਰੀ ਦਿੱਤੀਆਂ। ਅਗਲੀ ਵਾਰ ਤੱਕ ਲਈ ਬੜੀ ਮਿਹਰਬਾਨੀ, ਘਰ ਭਰੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸੋ ਅਤੇ ਇੱਥੇ ਸਾਡਾ ਅੱਜ ਦਾ ਪ੍ਰੋਗਰਾਮ ਸਮਾਪਤ ਆ, ਮਿਲਦੇ ਹਾਂ ਅਗਲੀ ਵਾਰ ਉਦੋਂ ਤੱਕ ਲਈ ਮੇਰੇ ਵੱਲੋਂ ਵੀ ਪਿਆਰ ਭਰੀ ਨਿੱਘੀ ਸਤਿ ਸ਼੍ਰੀ ਅਕਾਲ ਜੀ। ਉਹਦੇ ਵਾਸਤੇ ਰਹੋ, ਹੱਸਦੇ ਖੇਲਦੇ ਰਹੋ, ਸੁਣਦੇ ਰਹੋ ਪੰਜਾਬੀ ਰੇਡੀਓ USA। ਨਿੱਕੀ ਤੂੰ ਇੱਥੇ ਗਾਣੇ ਸੁਣੀ ਜਾਂਦੀ ਆ ਤੇ ਧੌਣ ਦੇ ਦਰਦ ਨੇ